सुखजीत सिंह गोसा उन्होंने वालों सुखबीर बादल के उत्ते तिखे शब्दी वार भी किए गए। उन्होंने सारिया किए कि गुरु महाराज की बेअदबी, गुरु साहब की पोशाक पा के केस वापस लेना, बिना मंगी माफी। पर श्रोमणी कमेटी के आ जिहड़े मैंबर जिन्हां दे उत्ते अज बहुत सारे सिख आगू दोष लाउंदे ने कि इन्हां दीआं जमीरां मर चुकियां ने, इन्हां दीआं जमीरां एक परिवार कोल गिरवी हो चुकियां ने। धामी साहब तो लैके सारिआं ते सवाल चुके ने कि तुसीं एक परिवार की खातरदारी करनी छड्ड दिओ ते असली एजेंडे ते आ जाओ जिथे तुसीं आ नहीं रहे। सब दूजे पास मनजीत सिंह भौमोर वालों भी वे खुलासे किए गए हैं, जब कह लिए सुखबीर बादल होर तिखे शब्दी हमले किए गए। अज जो पासे तो खासकर सिख प्रचारक, सिख आगू, सिख विद्वान ये जो सवाल चुकते हैं तो बल्लभपुर साहब फिर वो जवाब नहीं। वो कहते कि श्रोमणी गुरद्वारा प्रबंधक कमेटी का बादलों के व्यापारक एजेंडे के सामने आके सारा कुछ ढह ढेरी हो जाता है। मुख्यमंत्री भगवंत मान से अरविंद केजरीवाल होरों के वालों मध्य प्रदेश में छत्तीसगढ़ का दौरा किया जा रहा है। एक तो 2 जुलाई यह सज्जन उत्थे चले ने। तुम मैं यह दस दौ कि मध्य प्रदेश के केजरीवाल का है की है, इन्हों के पंजाब तो बाद जो 2-4 सीटा आई ने गुजरात चो आ गया, वह भी गुजरात की सरकार बना गए थे नरेंद्र मोदी जी। वो अकाली दल जो हूँ तक उन्होंने पैर च पैर रखता से ना, वो कहीं गुजरात दंगिया से बोलिया, ना धारा 370 से बोलिया, ना शहीन बाग से बोलिया, तो इतों तक के किसानी कानून के उत्ते भी उन्हें भारतीय जनता पार्टी का साथ दिता, तो फिर लोगों ने छुड़ा लिया। गठजोड़ हो रहा वो असर पै सकता है, पर केजरीवाल वालों की पार्टी आप वालों ये UCC के मामले के पिछे खड़ना, उन्होंने नाल खड़ना, ये काफ़ी कुछ क्लीयर कर। सत श्री अकाल जी, तुसीं वेख रहे हो D5 चैनल पंजाबी ते मैं मनदीप सिंह वल्लों पर लैके हाजिर हाँ प्रोग्राम एक मेरी भी सुनो। इस प्रोग्राम दे विच असीं दिन भर दीआं कुछ वड्डीआं ते प्रमुख खबरां दे उत्ते चर्चा करदे हाँ, ते हर वार दी तरह साडे नाल ने साडे D5 चैनल पंजाबी दे सीनियर एडिटर जसपाल सिंह ढिल्लों जी। आप सब तो पहले उन्हां दा स्वागत कर लैंदे हां, फिर करदे हां खबरां ते चर्चा। ढिल्लों साहब बहुत स्वागत है जी। शुक्रिया, बहुत बहुत मेहरबानी जी। ढिल्लों साहब, अज राहुल गांधी दे वल्लों मणिपुर दा दौरा किया जा रहा जी, किवें वेखदे हो 2024 दे विच जो तैयारियों नूं लैके हुण तक सियासी पार्टियां आपो अपने जोर लगा रही हैं, तुसीं किवें वेखदे हो कांग्रेस दी भूमिका? देखो, जिहड़ी सब तों वड्डी गल है, उत्थे कुछ पार्टियां ने, कुछ फिरके ने जी। एक हैगा मेहती भाईचारा जिहड़ा कि 3 मई नूं पर्वती जिले च आदिवासी एकजुटता मार्च के आयोजन तो बाद झड़प्पां शुरू हो गईआं। एक भाईचारा जो पर्वती भाईचारा जिवें अपने भी इत्थे जिवें हिमाचल हो गया जी, ते अपना मैदानी इलाका हो गया, वह हिमाचल दे विच आपां नूं जगह नहीं लैण दिंदे। इहदे च कहिंदे जिहड़ी मणिपुर की 53% आबादी आ मेहती भाईचारे नाल संबंधित है जी। इन्हां दा मुख रूप नाल इंफाल घाटी च रहिंदी है, उत्थे ही दूजे पासे ने नगी ते कुकी, नगा ते कुकी, ये आदिवासी भाईचारे की आबादी है, इन्हां दी 40% है। ये पर्वती ने जी, उन्हां दी आबादी जिहड़ी 53% है, इन्हां दी है 40। ये कहिंदे कि जे वह आके पर्वत दे उत्ते भी आके काबज हो गए तो साडी गिनती घट जूगी, असीं घट गिनतियां विच रह जावांगे, सानू वह सहूलतां नहीं मिलनियां जिहड़ियां अज सानू मिलदियां पईआं ने। इह गल इन्हां ने उन्हां ते कही है। आ जिहड़ा नगा ते कुकी भाईचारा है, पर्वती भाईचारा जी, उत्थे 3 मई नूं शुरू होई सी, इन्हां दे विच जाति फिर हिंसा भड़क गई। मैं कहन च कोई ग्रेज नहीं, इन्हां दे पिछे कोई ना कोई सियासी कारण हुंदा है। बिल्कुल जी, आ प्रधानमंत्री होना विक कहिंदे आ कि सांझी मीटिंग करनी है,
ਸਾਡੇ ਗ੍ਰਹਿ ਮੰਤਰੀ ਉੱਥੇ ਜਾ ਚੁੱਕੇ, ਕੋਈ ਫਰਕ ਨਹੀਂ ਪਿਆ। 100 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ ਉੱਥੇ। 3 ਮਈ ਜੀ, 3 ਜੁਲਾਈ ਆਉਣ ਵਾਲਾ ਹੈ, 2 ਮਹੀਨੇ ਪੂਰੇ ਹੋਣ ਵਾਲੇ ਨੇ। ਔਰ ਅਜੇ ਤੱਕ ਪ੍ਰਧਾਨ ਮੰਤਰੀ ਨੇ ਉੱਥੇ ਕੋਈ ਦੌਰਾ ਨਹੀਂ ਕੀਤਾ। ਕੀ ਪ੍ਰਧਾਨ ਮੰਤਰੀ ਸਾਹਿਬ ਇਸ ਮੁਲਕ ਨੂੰ ਨਹੀਂ ਚਲਾ ਰਹੇ? ਉਹਨਾਂ ਨੇ ਤੇ ਰਾਹੁਲ ਗਾਂਧੀ ਨੇ ਅੱਜ ਤੇ ਕੱਲ 2 ਦਿਨਾਂ ਦਾ ਦੌਰਾ ਰੱਖ ਲਿਆ ਜੀ। ਰਾਹੁਲ ਗਾਂਧੀ ਅੱਜ ਉੱਥੇ ਪਹੁੰਚੇ ਨੇ। 300 ਤੋਂ ਵੱਧ ਰਾਹਤ ਕੈਂਪ ਨੇ ਜਿੱਥੇ 50,000 ਲੋਕ ਰਹਿ ਰਹੇ ਨੇ। ਪਤਾ ਲੱਗਿਆ ਕਿ ਨਾਗਰਿਕਾਂ ਦੇ ਕੁਝ ਜਿਹੜੇ ਸੰਗਠਨ ਨੇ ਉਹਨਾਂ ਨਾਲ ਉਹਨਾਂ ਨੇ ਗੱਲਬਾਤ ਵੀ ਕਰਨੀ ਹੈ। ਉਹ ਇਸ ਅਰਸੇ ਦੇ ਦੌਰਾਨ ਸਾਰੀਆਂ ਹੀ ਤਰ੍ਹਾਂ ਦੇ ਲੋਕਾਂ ਨੂੰ ਮਿਲਣਗੇ। ਤੁਸੀਂ ਇੱਕ ਚੀਜ਼ ਦੇਖੋ, ਜਦੋਂ ਕੁਦਰਤ ਬਲਵਾਨ ਹੋਵੇ, ਕਹਿੰਦੇ ਜਦ ਖੁਦਾ ਮਿਹਰਬਾਨ ਤਬ ਗਧਾ ਪਹਿਲਵਾਨ ਜੀ। ਅਤੇ ਜੇ ਕੁਦਰਤ ਵਾਲੇ ਪਾਸਿਓਂ ਤਾਂ ਤੁਸੀਂ ਜਿੰਨਾ ਮਰਜ਼ੀ ਬੋਤੇ 'ਤੇ ਬੈਠੇ ਹੋਵੋ ਅਤੇ ਮਾੜਾ ਵਕਤ ਚੱਲਦਾ ਹੋਵੇ ਤਾਂ ਮਨਦੀਪ ਉਸ ਵੇਲੇ ਫਿਰ ਖੋਤੇ 'ਤੇ ਬੋਤੇ 'ਤੇ ਬੈਠਿਆਂ ਨੂੰ ਨਹੀਂ, ਖੜਿਆਂ ਨੂੰ ਵੀ ਕੁੱਤੇ ਵੱਢਣ ਲੱਗ ਜਾਂਦੇ ਨੇ। ਬਿਲਕੁਲ ਜੀ। ਸੋ ਰਾਹੁਲ ਗਾਂਧੀ ਸਾਹਿਬ ਉੱਥੇ ਗਏ, ਪਹਿਲਕਦਮੀ ਕਰ ਗਏ, ਪ੍ਰਧਾਨ ਮੰਤਰੀ ਸਾਹਿਬ ਨਹੀਂ ਜਾ ਸਕੇ। ਇਹਨਾਂ ਰਾਜਾਂ ਦੇ ਵਿੱਚ ਵੋਟਾਂ ਵੀ ਪੈਣ ਜਾ ਰਹੀਆਂ ਨੇ ਅਗਲੇ ਦਿਨਾਂ ਦੇ ਵਿੱਚ, ਦਸੰਬਰ ਦੇ ਵਿੱਚ। ਇਹ 'ਚ ਮਣੀਪੁਰ, ਛੱਤੀਸਗੜ੍ਹ, ਮੱਧ ਪ੍ਰਦੇਸ਼ ਅਤੇ ਰਾਜਸਥਾਨ, ਇੱਥੇ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਅਤੇ ਇਸ ਵੇਲੇ ਰਾਹੁਲ ਗਾਂਧੀ ਦੀ ਪਾਰਟੀ ਉਹਦੀ ਭਾਰਤ ਜੋੜੋ ਯਾਤਰਾ ਤੋਂ ਬਾਅਦ ਚੜ੍ਹਤ 'ਚ ਨਜ਼ਰ ਆਉਂਦੀ ਹੈ, ਕਿਉਂਕਿ ਕਰਨਾਟਕਾ ਦੇ ਵਿੱਚ ਜਿਵੇਂ ਉਹਨਾਂ ਨੇ ਧੋਬੀ ਭਟਕਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ, ਇਹ ਤਾਂ ਕਹਿੰਦੇ ਸੀ ਅਸੀਂ 2 ਤਿਹਾਈ ਬਹੁਮਤ ਨਾਲ ਜਿੱਤਾਂਗੇ, ਇਹ ਤਾਂ 2 ਅੰਕੜੇ ਵੀ ਨਹੀਂ ਪਾਰ ਕਰ ਸਕੇ। ਤੀਜਾ ਅੰਕੜਾ ਨਹੀਂ ਦਾਖਲ ਹੋਇਆ, ਸ਼ਰਟ 'ਤੇ ਖੜ੍ਹ ਗਏ ਜਾ ਕੇ, ਪੈਂਟ ਸ਼ਰਟ 'ਤੇ। ਬਿਲਕੁਲ ਜੀ। ਇਹਦੇ ਅਗੇਂਸਟ ਕਾਂਗਰਸ ਪਾਰਟੀ ਉੱਥੇ 2 ਸੀਟਾਂ ਨਾਲ ਜੇਤੂ ਰਹੀ ਹੈ, ਔਰ 2 ਤੋਂ ਵੀ ਵੱਧ ਜੀ। ਜੋ ਉਹਨਾਂ ਨੇ ਕੀਤਾ ਉਹ ਕਰਨਾ ਸ਼ੁਰੂ ਕਰਤਾ। ਤੁਸੀਂ ਦੇਖੋ ਕਿ ਜਿਹੜੀ ਕਾਠ ਦੀ ਹਾਂਡੀ ਹੁੰਦੀ ਉਹ ਵਾਰ ਵਾਰ ਨਹੀਂ ਚੜ੍ਹਦੀ ਹੁੰਦੀ, ਇਹ ਵਾਰ ਵਾਰ ਧਰਮ ਦੇ ਨਾਂ 'ਤੇ ਕਰਦੇ ਸੀ। ਉੱਥੇ ਵੀ ਇਹਨਾਂ ਨੇ ਬਜਰੰਗ ਦਲ ਅਤੇ ਪਾਬੰਦੀ ਨੂੰ ਬਜਰੰਗ ਬਲੀ ਜੀ ਦਾ ਕਹਿਤਾ, ਮੋਦੀ ਸਾਹਿਬ ਪ੍ਰਧਾਨ ਮੰਤਰੀ ਕਹੇ, ਅਤੇ ਫਿਰ ਕਹਿੰਦੇ ਆ ਦੂਜੇ ਜਿਹੜੇ ਜੇਤੂ ਨੇ ਸਿੱਧਾ ਰਮੱਈਆ ਜਾਂ ਡੀ ਕੇ ਸ਼ਿਵਾ ਕੁਮਾਰ, ਇੱਕ ਇਹਨਾਂ ਦੇ ਵੱਡੇ ਆਗੂ ਸੀਗੇ ਭਾਰਤੀ ਜਨਤਾ ਪਾਰਟੀ ਦੇ, ਉਹ ਵੀ ਜਾ ਕੇ ਸ਼ਾਮਿਲ ਹੋ ਗਏ। ਉਹੀ ਤਰ੍ਹਾਂ ਦੀ ਸਥਿਤੀ ਇਹਨਾਂ ਦੀ ਮੱਧ ਪ੍ਰਦੇਸ਼ ਵਿੱਚ ਬਣਦੀ ਜਾ ਰਹੀ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਵੱਡੀਆਂ ਵਿਕਟਾਂ ਨੇ ਉਹ ਹੌਲੀ ਹੌਲੀ ਟੁੱਟਦੀਆਂ ਜਾ ਰਹੀਆਂ ਨੇ ਅਤੇ ਦੂਜੇ ਪਾਸੇ ਸ਼ਾਮਿਲ ਹੁੰਦੀਆਂ ਨੇ। ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 10 ਸਾਲ ਜਿਹੜਾ ਪ੍ਰਚਾਰ ਸੁਣ ਲਿਆ ਉਹਦੇ ਉਲਟ ਜਾ ਕੇ ਬਹੁਤ ਸਾਰੇ ਲੋਕ ਦੂਜੇ ਪਾਸੇ ਜੁੜਨ ਨੂੰ ਉਤਾਵਲੇ ਹੋ ਰਹੇ ਨੇ ਜੀ। ਡਾਕਟਰ ਸਾਹਿਬ, ਦੂਜੇ ਪਾਸੇ ਸਤਿਕਾਰ ਕਮੇਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ, ਆਪਣੇ ਜਿਹੜੇ ਆਗੂ ਨੇ ਸੁਖਜੀਤ ਸਿੰਘ ਗੋਸਾ, ਉਹਨਾਂ ਦੇ ਵੱਲੋਂ ਸੁਖਬੀਰ ਬਾਦਲ ਦੇ ਉੱਤੇ ਤਿੱਖੇ ਸ਼ਬਦੀ ਵਾਰ ਵੀ ਕੀਤੇ ਗਏ ਨੇ। ਉਹਨਾਂ ਨੇ ਸਾਰਿਆਂ 'ਤੇ ਕੀਤੇ ਆ ਜੀ। ਇੱਕ ਤਾਂ ਜਿਹੜੀਆਂ ਗੱਲਾਂ ਬਹੁਤ ਵਾਰੀ ਆਪਾਂ ਕਹਿ ਚੁੱਕੇ ਹਾਂ ਕਿ ਗੁਰੂ ਮਹਾਰਾਜ ਦੀ ਬੇਅਦਬੀ, ਗੁਰੂ ਸਾਹਿਬ ਦੀ ਪੁਸ਼ਾਕ ਪਾ ਕੇ ਉਹ ਕੇਸ ਵਾਪਸ ਲੈਣਾ ਬਿਨਾਂ ਮੰਗੀ ਮਾਫ਼ੀ, 92 ਲੱਖ ਰੁਪਈਏ ਦੇ ਇਸ਼ਤਿਹਾਰ ਲਾਉਣੇ ਅਤੇ 12 ਕਰੋੜ ਰੁਪਏ ਦੇ ਲਗਭਗ ਉਹ ਜਿਹੜਾ ਤੰਬੂ 550 ਸਾਲਾਂ 'ਤੇ ਲਾਏ ਗਏ ਜੀ, ਉਹਨਾਂ ਦੇ ਇੱਕ ਕਾਰਜਕਾਰੀ ਕਮੇਟੀ ਮੈਂਬਰ ਨੇ ਸਰਦਾਰ ਭਾਈ ਗੁਰਪ੍ਰੀਤ ਸਿੰਘ ਰੰਧਾਵੇ ਵਾਲੇ, ਉਹਨਾਂ ਨੇ ਤਾਂ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦਿੰਦੇ ਇਹ ਕਹਿਤਾ ਕਿ ਸ਼ਮਿਆਨਾ 16-17 ਕਰੋੜ 'ਚ ਪਿਆ ਸੀ, ਅਤੇ ਧਾਮੀ ਸਾਹਿਬ ਨੇ ਉਦੋਂ ਫਿਰ ਕਦੋਂ ਕਿਉਂ ਨਾ ਸੱਦਿਆ ਉਸ, ਚਲੋ ਉਹ ਤਾਂ ਇਹ ਨਹੀਂ ਸੀਗੇ, ਪਰ ਸ਼੍ਰੋਮਣੀ ਕਮੇਟੀ ਦੇ ਆ ਜਿਹੜੇ ਮੈਂਬਰ ਜਿਨ੍ਹਾਂ ਦੇ ਉੱਤੇ ਅੱਜ ਬਹੁਤ ਸਾਰੇ ਸਿੱਖ ਆਗੂ ਦੋਸ਼ ਲਾਉਂਦੇ ਨੇ ਕਿ ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਇਹਨਾਂ ਦੀਆਂ ਜ਼ਮੀਰਾਂ ਇੱਕ ਪਰਿਵਾਰ ਕੋਲ ਗਿਰਵੀ ਹੋ ਚੁੱਕੀਆਂ ਨੇ। ਬਿਲਕੁਲ ਜੀ। ਇਹ ਕਿਉਂ ਨਹੀਂ ਬੋਲਦੇ? ਸੋ ਉਹਨਾਂ ਨੇ 328 ਸਰੂਪਾਂ ਦਾ ਮਾਮਲਾ ਉਠਾਤਾ, ਉਹ ਭਾਈ ਬਲਦੇਵ ਸਿੰਘ ਬਡਾਲਾ ਵੀ ਉਠਾ ਰਹੇ ਨੇ ਦਰਬਾਰੇ ਖਾਲਸਾ ਵਾਲੇ ਜੀ, ਦੂਜੇ ਜਿਹੜੇ ਮਾਝੀ ਸਾਹਿਬ ਵੀ ਉਠਾ ਰਹੇ ਨੇ, ਇਹ ਸਾਰੇ ਜਿਹੜੇ ਨੇ ਉਸ ਮਸਲੇ ਦੇ ਉੱਤੇ ਉਹ ਕਹਿੰਦੇ ਆ ਕਿ 328 ਸਰੂਪਾਂ ਵੇਲੇ ਕਿਉਂ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਇਜਲਾਸ ਸੱਦਿਆ, ਔਰ ਉਹਦੇ ਵਿੱਚ ਜ਼ਿੰਮੇਵਾਰ ਵਿਅਕਤੀ ਜਿਨ੍ਹਾਂ ਦੀਆਂ ਚਿੱਟਾਂ ਪਈਆਂ ਨੇ, ਪਹਿਲਾਂ ਇੱਕ
ਸਾਬਕਾ ਜੱਜ ਹਾਈ ਕੋਰਟ ਲਿਆਂਦੇ ਗਏ, ਉਹਨਾਂ ਨੇ ਜਵਾਬ ਦਿੱਤਾ। ਉਹਨਾਂ ਦੇ ਨਾਲ ਇੱਕ ਸੀਨੀਅਰ ਵਕੀਲ ਸੀ ਭਾਈ ਈਸ਼ਰ ਸਿੰਘ। ਭਾਈ ਈਸ਼ਰ ਸਿੰਘ ਨੇ ਉਹਦੀ ਰਿਪੋਰਟ ਜਥੇਦਾਰ ਸਾਹਿਬ ਨੂੰ ਸੌਂਪਤੀ, ਉਹਦੇ ਵਿੱਚ ਕਲਰਕ ਕਲੁਰਕ ਤਾਂ ਇੱਧਰ ਉੱਧਰ ਕਰਤੇ। ਅਤੇ ਉਹ ਸ਼ਰੇਆਮ ਕਹਿੰਦੇ ਨੇ ਕਿ ਸ਼੍ਰੋਮਣੀ ਕਮੇਟੀ ਦੇ ਕਿਹੜੇ ਕਿਹੜੇ ਮੈਂਬਰ ਆ ਜਿਨ੍ਹਾਂ ਨੇ ਚਿੱਠਾਂ ਦਿੱਤੀਆਂ ਨੇ ਕਿ ਸਰੂਪ ਉੱਥੇ ਦੇ ਦਿਓ, ਕਿਉਂਕਿ ਗੁਰੂ ਮਹਾਰਾਜ ਦਾ ਸਰੂਪ ਦੇਣ ਵਾਸਤੇ ਇੱਕ ਵਿਧਾਨ ਬਣਾਇਆ ਹੋਇਆ ਸ਼੍ਰੋਮਣੀ ਕਮੇਟੀ ਨੇ ਜੀ। ਉਹ ਵਿਧਾਨ ਇਹ ਹੈ ਕਿ ਪਹਿਲਾਂ ਪ੍ਰਚਾਰਕ ਜਾ ਕੇ ਉੱਥੇ ਚੈੱਕ ਕਰੇਗਾ ਕਿ ਕਿਤੇ ਬੇਅਦਬੀ ਤਾਂ ਨਹੀਂ ਹੋ ਜਾਏਗੀ, ਕਿਉਂਕਿ ਪਿੱਛੇ ਬੇਅਦਬੀਆਂ ਬਹੁਤ ਹੋਈਆਂ ਨੇ। ਬਿਲਕੁਲ ਜੀ। ਉਹਨਾਂ ਮਾਮਲਿਆਂ ਦੇ ਵਿੱਚ ਇਹਨਾਂ ਨੇ ਸੁਖਜੀਤ ਸਿੰਘ ਖੋਸਾ ਸਾਹਿਬ ਨੇ, ਮਤਲਬ ਸਾਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੋਂ ਲੈ ਕੇ ਸਾਰਿਆਂ 'ਤੇ ਸਵਾਲ ਚੁੱਕੇ ਨੇ ਕਿ ਤੁਸੀਂ ਇੱਕ ਪਰਿਵਾਰ ਦੀ ਖਾਤਰਦਾਰੀ ਕਰਨੀ ਛੱਡ ਦਿਓ ਅਤੇ ਅਸਲੀ ਏਜੰਡੇ 'ਤੇ ਆ ਜਾਓ ਜਿੱਥੇ ਤੁਸੀਂ ਆ ਨਹੀਂ ਰਹੇ। ਅਤੇ ਜਦੋਂ ਅਸਲੀ ਏਜੰਡੇ ਦੀ ਗੱਲ ਆਉਂਦੀ ਹੈ ਤੁਹਾਡੇ ਮੂੰਹਾਂ ਦੇ ਵਿੱਚ ਘੁੰਗਣੀਆਂ ਪੈ ਜਾਂਦੀਆਂ ਨੇ ਜੀ। ਡਾਕਟਰ ਸਾਹਿਬ, ਦੂਜੇ ਪਾਸੇ ਮਨਜੀਤ ਸਿੰਘ ਭੌਮਾ ਹੋਰਾਂ ਦੇ ਵੱਲੋਂ ਵੀ ਵੱਡੇ ਖੁਲਾਸੇ ਕੀਤੇ ਗਏ ਨੇ, ਜਾਂ ਕਹਿ ਲਈਏ ਸੁਖਬੀਰ ਬਾਦਲ ਹੋਰਾਂ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਗਏ ਨੇ। ਉਹਨਾਂ ਨੇ ਵੀ ਇਹੀ ਮਾਮਲੇ ਨੂੰ ਲੈ ਕੇ ਕਿਹਾ, ਅੱਜ ਜਦੋਂ ਪਾਸੇ ਤੋਂ ਖਾਸ ਕਰ ਸਿੱਖ ਪ੍ਰਚਾਰਕ, ਸਿੱਖ ਆਗੂ, ਸਿੱਖ ਵਿਦਵਾਨ ਇਹ ਜਦੋਂ ਸਵਾਲ ਚੁੱਕਦੇ ਨੇ ਤਾਂ ਬੱਲੋਪੁਰ ਸਾਹਿਬ ਫਿਰ ਉਹਦਾ ਜਵਾਬ ਨਹੀਂ ਆਉਂਦਾ। ਮਨਜੀਤ ਸਿੰਘ ਭੌਮਾ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ ਪੰਜਾਬ ਦੇ ਜੀ। ਸਾਨੂੰ ਪਤਾ ਪੁਰਾਣੇ ਫੈਡਰੇਸ਼ਨ ਦੇ ਆਗੂ ਨੇ, ਉਹ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਾਦਲਾਂ ਦੇ ਵਪਾਰਕ ਏਜੰਡੇ ਦੇ ਸਾਹਮਣੇ ਆ ਕੇ ਸਾਰਾ ਕੁਛ ਢਹਿ ਢੇਰੀ ਹੋ ਜਾਂਦਾ ਹੈ ਜੀ। ਇਸ ਤੋਂ ਅੱਗੇ ਕਿਉਂ ਨਹੀਂ ਤੁਰਦੇ? ਅੱਜ ਕਹਿੰਦੇ ਪੰਥ ਇਹਨਾਂ ਦਾ ਏਜੰਡਾ ਨਹੀਂ, ਬਾਦਲ ਪਰਿਵਾਰ ਦਾ ਵਪਾਰਕ ਏਜੰਡਾ ਬਣ ਕੇ ਰਹਿ ਗਿਆ ਇਹਨਾਂ ਦਾ ਸਿਰਫ ਤੇ ਸਿਰਫ। ਔਰ ਹਰਜਿੰਦਰ ਸਿੰਘ ਧਾਮੀ ਅੱਜ ਬਹਾਦਰਗੜ੍ਹ ਸਾਹਿਬ ਆਏ ਸੀ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਵਾਸਤੇ, ਉਹਨਾਂ ਨੂੰ ਸਵਾਲ ਪੁੱਛੋ ਪੁਰਾਣੀ ਟੇਪ ਪਾ ਕੇ ਬਹਿ ਜਾਂਦੇ ਨੇ। ਹਾਲਾਂਕਿ ਮੈਂ ਇਸ ਗੱਲ ਤੋਂ ਉਹਨਾਂ ਦੀ ਪ੍ਰਸ਼ੰਸਾ ਕਰਦਾ ਕਿ ਬੰਦੇ ਚੰਗੇ ਨੇ, ਉਹ ਭਾਰ ਭੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਨਹੀਂ ਪਾਉਂਦੇ, ਗੱਡੀ ਵੀ ਆਪਣੀ ਚਲਾ ਲੈਂਦੇ ਆ, ਬੜਾ ਸਾਦਾ ਜੀਵਨ। ਪਰ ਜੇ ਤੁਸੀਂ ਮਰਿਆਦਾ ਦੇ ਉੱਤੇ ਸੱਚ ਨਹੀਂ ਬੋਲਣਾ ਤਾਂ ਫਿਰ ਆ ਜਿਹੜਾ ਚੈਨਲ ਸਿੰਘ ਸਾਹਿਬ ਨੇ ਪਿਛਲੀ 3 ਮਈ ਨੂੰ ਕਹਿਤਾ ਸੀ, ਆ 3 ਜੁਲਾਈ ਆਉਣ ਵਾਲੀ ਹੋ ਗਈ, 3 ਮਈ ਪਿਛਲੀ, 2 ਮਹੀਨੇ ਪੂਰੇ, 14 ਮਹੀਨੇ ਹੋ ਗਏ, ਅਤੇ 14 ਮਹੀਨਿਆਂ ਦੇ ਵਿੱਚ ਉੱਥੋਂ ਤੋਂ ਯੂਟਿਊਬ ਚੈਨਲ ਨਾ ਬਣਿਆ, ਸਰਕਾਰ ਨੂੰ ਦਖਲ ਦੇਣਾ ਪਿਆ। ਹਾਲਾਂਕਿ ਬਹੁਤ ਗਿਣਤੀ ਸ਼ਖਸੀਅਤਾਂ ਨੇ ਸਰਕਾਰ ਦੇ ਦਖਲ ਦੀ ਨਿਖੇਧੀ ਕੀਤੀ ਹੈ, ਪਰ ਸਰਕਾਰ ਦੇ ਦਖਲ ਦੀ ਨਿਖੇਧੀ ਮੰਨਦੇ ਹੋ ਅਤੇ ਇੱਕ ਪਰਿਵਾਰ ਦੇ ਚੈਨਲ ਨੂੰ ਤੁਸੀਂ ਇੱਕ ਅਧਿਕਾਰ ਬਣਾਈ ਬੈਠੋ। ਹਾਲਾਂਕਿ ਹੁਣ ਇਸ ਗੱਲ 'ਤੇ ਆ ਵੀ ਗਏ ਕਿ ਅਸੀਂ ਹੁਣ ਯੂਟਿਊਬ ਚੈਨਲ ਆਪਣਾ ਸ਼ੁਰੂ ਕਰਾਂਗੇ, ਕਿਉਂਕਿ 23 ਜੁਲਾਈ ਨੂੰ ਇਹਨਾਂ ਦਾ ਇਕਰਾਰਨਾਮਾ ਖਤਮ ਹੋਣ ਜਾ ਰਿਹਾ। ਸੋ ਦੇਖਦੇ ਹਾਂ ਇਹਦੇ ਵਿੱਚ ਕੀ ਆਉਂਦਾ। ਪਰ ਭੌਮਾ ਸਾਹਿਬ ਨੇ ਕਿਹਾ ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਜਾਣ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਰਿਵਾਰ ਦੇ ਵਪਾਰਕ ਹਿੱਤਾਂ ਨੂੰ ਸੁਰੱਖਿਅਤ ਰੱਖਣਾ ਹੀ ਆਪਣਾ ਪੰਥਕ ਏਜੰਡਾ ਸਮਝਦੀ ਹੈ ਅਤੇ ਪੰਥਕ ਏਜੰਡਾ ਇੱਕ ਪਰਿਵਾਰ ਤੱਕ ਸੀਮਿਤ ਹੋ ਜਾਵੇ ਤਾਂ ਗੁਰੂ ਮਹਾਰਾਜ ਦਾ ਚਲਾਇਆ ਹੋਇਆ ਪੰਥ ਉਸ 'ਤੇ ਅਸਰ ਤਾਂ ਪੈਂਦਾ। ਸਾਡਾ ਵਿਸ਼ਵ ਦੇ ਵਿੱਚ ਇੱਕ ਵੱਖਰੇ ਕਿਸਮ ਦਾ ਅਕਸ ਜਾ ਰਿਹਾ ਜਿਹਦੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਣ ਦੀ ਲੋੜ ਹੈ ਜੀ। ਡਾਕਟਰ ਸਾਹਿਬ, ਦੂਜੇ ਪਾਸੇ ਬੀਤੇ ਦਿਨ ਕੇਂਦਰ ਸਰਕਾਰ ਦੇ ਵੱਲੋਂ ਗੰਨੇ ਦੇ ਭਾਅ ਦੇ ਵਿੱਚ ਵਾਧਾ ਕੀਤਾ ਗਿਆ, ਪਰ ਕਿਸਾਨਾਂ ਦੇ ਵੱਲੋਂ ਹਾਲੇ ਵੀ ਨਾਰਾਜ਼ਗੀ ਪ੍ਰਗਟ ਕੀਤੀ ਜਾ ਰਹੀ ਹੈ। ਦੇਖੋ, ਗੰਨੇ ਦਾ ਭਾਅ ਜਿਹੜਾ ਸਰਕਾਰਾਂ ਲਾਗੂ ਕਰਦੀਆਂ ਨੇ, ਅਜੇ ਕੱਲ੍ਹ ਹੀ ਕੀਤਾ, ਅੱਜ ਦੇ ਅਖ਼ਬਾਰਾਂ ਦੇ ਵਿੱਚ ਅਨੁਰਾਗ ਠਾਕਰ ਸਾਹਿਬ ਦਾ ਬਿਆਨ ਛਪਿਆ ਹੈ। ਔਰ ਤੁਹਾਨੂੰ ਯਾਦ ਹੋਵੇਗਾ ਕਿ ਗੰਨਾ ਉਗਾਉਣ ਵਾਲੇ ਕੁਝ ਰਾਜ ਨੇ ਜਿਹਦੇ ਵਿੱਚ ਪੰਜਾਬ, ਹਰਿਆਣਾ, ਯੂਪੀ ਮੇਨ ਹੈ, ਔਰ ਇਹਨਾਂ ਰਾਜਾਂ ਦੇ ਵਿੱਚ ਵੱਖਰਾ ਵੱਖਰਾ ਹੈ। ਕੇਂਦਰ ਸਰਕਾਰ ਨੇ 315 ਰੁਪਈਏ ਕੀਤਾ ਅਤੇ ਪੰਜਾਬ ਦੇ ਵਿੱਚ 390 ਦੇ ਲਗਭਗ ਵਿਕਦਾ, ਫਿਰ 315 ਤੇ ਕੌਣ ਲਊਗਾ? ਬਿਲਕੁਲ ਜੀ, ਕੌਣ ਵੇਚੂਗਾ ਇਹਨੂੰ? ਕਿਸੇ ਵੇਲੇ ਹਰਿਆਣੇ ਦੇ ਵਿੱਚ ਨੰਬਰ 1 ਹੁੰਦਾ ਸੀਗਾ, ਇੱਥੇ 355 ਰੁਪਏ ਭਾਅ ਸੀ ਹਰਿਆਣੇ ਦਾ। ਜਿਸ ਵੇਲੇ ਚੰਨੀ ਸਾਹਿਬ ਦੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਇਹਨੂੰ ਵਧਾ ਤਾ, 360 ਸੀਗਾ ਹਰਿਆਣੇ ਦਾ, ਤਾਂ ਆਪਣਾ 355 ਸੀ, ਨਾ ਹਰਿਆਣੇ ਦਾ 362 ਸੀ। ਜਦੋਂ ਇਹ ਵਧਾ ਕੇ 365 ਕਰਤਾ ਤਾਂ ਪੰਜਾਬ ਨੰਬਰ 1 ਤੇ ਆ ਗਿਆ ਜੀ। ਬਾਅਦ ਦੇ ਵਿੱਚ 380 ਤੇ ਸ਼ਾਇਦ 390 ਤੱਕ ਪਹੁੰਚ ਗਿਆ।
315 ਦੇ ਨਾਲੋਂ ਤਾਂ 365 ਵੀ ਵੱਧ ਹੈ। ਜੇ ਤੱਕ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਇਹਦਾ ਭਾਅ ਜੇ ਮੈਂ ਗਲਤ ਨਾ ਹੋਵਾਂ 390 ਦੇ ਆਸ-ਪਾਸ ਹੈ। ਤਾਂ ਉਹਨਾਂ ਦਾ ਜਿਹੜਾ ਭਾਅ 315 ਰੁਪਏ ਕਰਨਾ 305 ਤੋਂ ਇਹ ਕੋਈ ਮਾਣਾ ਨਹੀਂ ਰੱਖਦਾ। ਜੇ ਕੇਂਦਰ ਸਰਕਾਰ ਸਾਰੇ ਰਾਜਾਂ 'ਚ ਇੱਕੋ ਜਿਹਾ ਕਰੇ ਔਰ ਜੇ 390 ਦੇ ਆਸ-ਪਾਸ ਪੰਜਾਬ 'ਚ ਜੇ 10 ਰੁਪਈਏ ਵਧਾ ਕੇ 400 ਕੀਤਾ ਹੁੰਦਾ ਫਿਰ ਤਾਂ ਮੰਨਦੇ ਕਿ ਪੰਜਾਬ ਦੇ ਕਿਸਾਨ ਨੂੰ ਕੋਈ ਫਾਇਦਾ ਹੈ। ਜਦੋਂ ਇਹਨਾਂ ਦਾ ਭਾਅ ਇਕਸਾਰ ਨਹੀਂ ਹੁੰਦਾ, ਇਹੀ ਹਾਲ ਜੀਰੀ ਦਾ ਹੈ, ਬਿਹਾਰ ਯੂਪੀ ਦੇ ਵਿੱਚ ਇਹਦਾ ਭਾਅ ਬਹੁਤ ਘੱਟ ਹੈ ਅਤੇ ਉੱਥੋਂ ਸਮਗਲ ਕਰਕੇ ਤਕੜੇ ਲੋਕ ਨਾਲ ਰਲ ਜਾਂਦੇ ਨੇ, ਰਾਜਨੀਤਿਕ ਲੋਕ, ਅਧਿਕਾਰੀ, ਅਤੇ ਜਿਨ੍ਹਾਂ ਰਾਜਾਂ ਦੇ ਵਿੱਚ ਇਹ ਵੱਧ ਹੈ ਉੱਥੇ ਪਹੁੰਚ ਜਾਂਦਾ ਹੈ। ਫਿਰ ਇਹਦਾ ਸਿੱਟਾ ਕੀ ਨਿਕਲਦਾ? ਬੱਲੋਪੁਰ ਸਾਹਿਬ ਜਿੰਨਾ ਟੀਚਾ ਮੰਨ ਲਓ ਪੰਜਾਬ ਨੇ ਮਿਥਲਿਆ, ਹੁਣ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੰਨੇ ਦਾ ਭਾਅ ਆ ਜੀ। ਜਿੰਨਾ ਗੰਨਾ ਇੱਥੇ ਲਿਖਿਆ ਲੱਗਿਆ ਹੋਇਆ ਜੇ ਦੁੱਗਣਾ ਵਿਕ ਜੇ ਇਹਦਾ ਮਤਲਬ ਬਾਹਰੀ ਰਾਜਾਂ ਦਾ ਕਿ ਮਿਲੀ ਭੁਗਤ ਨਾਲ ਵਿਕ ਗਿਆ। ਬਿਲਕੁਲ ਜੀ। ਕਿੱਥੇ 360, ਕਿੱਥੇ 390, ਅਤੇ ਜੇ 390 ਪੰਜਾਬ ਦੇ ਵਿੱਚ ਮਿਲੇ ਅਧਿਕਾਰੀ ਅਤੇ ਰਾਜਸੀ ਲੋਕ ਨਾਲ ਰਲ ਜਾਣ, ਮੰਨ ਲਓ ਕਿਸਾਨ ਨੂੰ 370 ਮਿਲ ਜੇ ਜੀ, ਉਤਲਾ 20 ਰੁਪਈਏ ਛਕਛਕਾ ਹੋ ਜੇ ਜਾਂ 15 ਰੁਪਈਏ ਛਕਛਕਾ ਹੋ ਜੇ, 5 ਰੁਪਈਏ ਕੁਇੰਟਲ ਨੂੰ ਲਿਆਉਣਾ ਪੈ ਜੇ, ਉਹਦਾ 10 ਰੁਪਏ ਵੱਧ ਵਿਕ ਜੇ, ਉਹਦੇ ਨਾਲ ਉਹਨੂੰ ਹਜ਼ਾਰਾਂ ਦਾ ਮੁਨਾਫਾ ਹੁੰਦਾ। ਬਿਲਕੁਲ ਜੀ। ਜੇ 2 ਦਿਨ ਇੱਥੇ ਲਿਆ ਕੇ ਵੇਚ ਲਿਆ ਤਾਂ ਕੀ ਫਰਕ ਪੈਂਦਾ ਗੰਨਾ ਮੇਲਾ ਦੇ ਮੂਹਰੇ ਖੜ ਕੇ? ਜਦੋਂ ਤੱਕ ਦੇਸ਼ ਦੇ ਵਿੱਚ ਇਕਸਾਰ ਨੀਤੀ ਨਹੀਂ ਬਣਦੀ ਜੀ, ਸਾਡੀ ਕਿੰਨੀ ਮੰਗ ਹੈ ਅਨਾਜ ਦੀ ਉਹਦੇ ਮੁਤਾਬਕ ਨੀਤੀ ਨਹੀਂ ਬਣਦੀ, ਅਸੀਂ ਕਿੰਨਾ ਭੰਡਾਰ ਕਰਕੇ ਰੱਖਣਾ ਹੈ, ਕਿੰਨੀ ਕਿਹੜੀ ਚੀਜ਼ ਦੀ ਖਪਤ ਹੈ। ਪੰਜਾਬ ਸਰਕਾਰ ਅੱਜ ਜੇ ਕਣਕ ਝੋਨੇ ਦੇ ਵਿੱਚੋਂ ਆਪਦਾ ਖੜਾ ਛਡਾਉਣਾ ਚਾਹੁੰਦੀ ਹੈ ਤਾਂ ਉਹਨੂੰ ਬਦਲਵੀਆਂ ਫਸਲਾਂ, ਖਾਸ ਕਰ ਦਾਲਾਂ, ਜਿੰਨਾ ਪੰਜਾਬ ਦੇ ਵਿੱਚ ਖਪਤ ਹੈ ਉਹ ਦਾਲ ਉੱਨੀ ਤਾਂ ਵੱਧ ਲੈ ਆਉਣੀ ਚਾਹੀਦੀ ਹੈ ਨਾ, ਉੱਨੀ ਉਗਾ ਲੈਣੀ ਚਾਹੀਦੀ ਹੈ। ਸਰਕਾਰ ਸਟੋਰ ਕਰ ਲਏ, ਕਿਸਾਨ ਨੂੰ ਵੱਧ ਭਾਅ ਦੇ ਦੇ। ਜੇ ਮੰਨ ਲਓ ਕੋਈ ਮੂੰਗੀ ਦਾ ਭਾਅ ਆ ਜੀ ਪੰਜਾਬ ਦੇ ਵਿੱਚ, ਜੇ ਉਹ 4000 ਤੋਂ ਵੱਧ ਹੈ, ਅੱਜ ਇਹਨੂੰ ਸਟੋਰ ਕਰਕੇ ਰੱਖ ਲਓ, ਕੱਲ੍ਹ ਨੂੰ ਜੇ ਮੰਨ ਲਓ ਇੱਥੇ 120 ਰੁਪਏ ਕਿਲੋ ਵਿਕਦੀ ਹੈ ਤਾਂ 20 ਰੁਪਏ ਸਰਕਾਰ ਕਮਾਵੇ, 20 ਰੁਪਏ ਮੁਨਾਫਾ ਦੇਵੇ ਅਤੇ ਖਪਤਕਾਰ ਨੂੰ ਫੇਰ ਉਹ 80-90 ਰੁਪਏ 'ਚ ਪੈ ਸਕਦੀ ਹੈ ਔਰ ਸਾਰੀਆਂ ਤਰ੍ਹਾਂ ਖੁਸ਼, ਕਿਸਾਨ ਵੀ ਖੁਸ਼, ਸਰਕਾਰ ਵੀ ਖੁਸ਼, ਵਿਚੋਲੇ ਵੀ ਖੁਸ਼। ਇਹ ਨੀਤੀ ਕਿਉਂ ਨਹੀਂ ਅਪਣਾਈ ਜਾਂਦੀ? ਆ ਜਿਹੜੀ ਨੀਤੀ ਕੱਲ੍ਹ ਨੂੰ ਆਉਣੀ ਸੀ ਪੰਜਾਬ ਦੀ, ਉਹ ਨੀਤੀ ਫੇਰ ਅੱਗੇ ਪੈ ਗਈ ਹੈ। ਕਹਿੰਦੇ ਜੀ ਉਹ ਕੱਲ੍ਹ ਤੱਕ ਨਹੀਂ ਹੋ ਸਕਦੀ, 30 ਜੂਨ ਤੱਕ। ਹਾਲਾਂਕਿ ਜਿਹੜੇ ਮੰਤਰੀ ਨੇ ਐਲਾਨ ਕੀਤਾ ਸੀ ਕੁਲਦੀਪ ਸਿੰਘ ਧਾਲੀਵਾਲ ਨੇ, ਉਹ ਤਾਂ ਇੱਥੇ ਬੈਠੇ ਨੇ ਜੀ, ਉਹ ਤਾਂ ਜਦਨ ਦਾ ਮਹਿਕਮਾ NRI ਰਹਿ ਗਿਆ, ਅਲੋਪ ਵੀ ਹੋ ਗਏ ਇਕੱਲੇ ਮਹਿਕਮਿਆਂ ਨਾਲ ਮੰਤਰੀ ਨੇ। ਬਿਲਕੁਲ ਜੀ। ਜਿਹੜੇ ਮਹਿਕਮੇ 'ਚ ਤੁਸੀਂ ਬੈਠੇ ਹੋ ਇੱਥੇ NRI ਦੀਆਂ ਕੋਠੀਆਂ ਦੱਬੀਆਂ ਜਾ ਰਹੀਆਂ, ਖੜੋ ਅੱਗੇ ਜਾ ਕੇ ਔਰ ਨਾਰਾ ਤੁਸੀਂ ਦਿੰਦੇ ਹੁੰਦੇ ਸੀ ਕੁਲਦੀਪ ਸਿੰਘ ਧਾਲੀਵਾਲ ਜੀ ਕਿ NRI ਦੀਆਂ ਜਾਇਦਾਦਾਂ ਨਹੀਂ ਦੱਬਣ ਦੇਵਾਂਗੇ, ਫਿਰ ਦੱਬੀਆਂ ਜਾ ਰਹੀਆਂ ਨੇ, ਇਹਦਾ ਮਤਲਬ ਚੋਰ ਅਤੇ ਕੁੱਤੀ ਰਲੇ ਹੋਏ ਨੇ ਜੀ। ਡਾਕਟਰ ਸਾਹਿਬ, ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਵੱਲੋਂ ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਦਾ ਦੌਰਾ ਕੀਤਾ ਜਾ ਰਿਹਾ ਬੀਤੇ ਦਿਨ। ਇੱਕ ਤਾਂ 2 ਜੁਲਾਈ ਨੂੰ ਇਹ ਸੱਜਣ ਉੱਥੇ ਚੱਲੇ ਨੇ, ਤੁਸੀਂ ਮੈਨੂੰ ਇਹ ਦੱਸ ਦਿਓ ਕਿ ਮੱਧ ਪ੍ਰਦੇਸ਼ ਦੇ ਵਿੱਚ ਕੇਜਰੀਵਾਲ ਦਾ ਹੈ ਕੀ ਹੈ? ਇਹਨਾਂ ਦੇ ਪੰਜਾਬ ਤੋਂ ਬਾਅਦ ਤਾਂ ਜੇ 2-4 ਸੀਟਾਂ ਆਈਆਂ ਨੇ ਗੁਜਰਾਤ 'ਚੋਂ ਆ ਗਿਆ, ਉਹ ਵੀ ਗੁਜਰਾਤ ਦੀ ਸਰਕਾਰ ਬਣਾਉਣ ਗਏ ਸੀ ਨਰਿੰਦਰ ਮੋਦੀ ਦੀ, ਕਿਉਂਕਿ ਨਾਨਕੇ ਇਕੱਠੇ ਨੇ ਨਾਗਪੁਰ ਜੀ। ਆਹ ਹੁਣ ਜਿਹੜਾ UCC ਵਾਲਾ ਮਾਮਲਾ ਆਇਆ, ਇਹਦੇ ਵਿੱਚ ਸੰਦੀਪ ਪਾਠਕ ਨੇ ਜਿਹੜਾ ਬਿਆਨ ਦਿੱਤਾ ਹੈ ਉਹਦੇ 'ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਬੋਲਣਾ ਚਾਹੀਦਾ ਜੀ। ਉਹ ਅਕਾਲੀ ਦਲ ਜਿਹੜਾ ਹੁਣ ਤੱਕ ਉਹਨਾਂ ਦੇ ਪੈਰ 'ਚ ਪੈਰ ਰੱਖਦਾ ਸੀ, ਨਾ ਉਹ ਕਦੇ ਗੁਜਰਾਤ ਦੰਗਿਆਂ 'ਤੇ ਬੋਲਿਆ, ਨਾ ਧਾਰਾ 370 'ਤੇ ਬੋਲਿਆ, ਨਾ ਸ਼ਹੀਨ ਬਾਗ 'ਤੇ ਬੋਲਿਆ, ਅਤੇ ਇੱਥੋਂ ਤੱਕ ਕਿ ਕਿਸਾਨੀ ਕਾਨੂੰਨਾਂ ਦੇ ਉੱਤੇ ਵੀ ਉਹਨੇ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ ਅਤੇ ਫਿਰ ਲੋਕਾਂ ਨੇ ਛੁਡਾ ਲਿਆ, ਅੱਜ ਉਹਨਾਂ ਨੇ ਉਹਦੇ ਵਿਰੋਧ 'ਚ ਬਿਆਨ ਦੇ ਤਾ। ਇਹਦੇ ਤੋਂ ਇਹਨਾਂ ਦਾ ਜਿਹੜਾ ਗੱਠਜੋੜ ਹੋ ਰਿਹਾ ਉਹਦੇ 'ਤੇ ਅਸਰ ਪੈ ਸਕਦਾ, ਪਰ ਕੇਜਰੀਵਾਲ ਵੱਲੋਂ ਦੀ ਪਾਰਟੀ ਆਪ ਵੱਲੋਂ ਇਹ UCC ਦੇ ਮਾਮਲੇ ਦੇ ਵਿੱਚ ਖੜਨਾ, ਉਹਨਾਂ ਦੇ ਨਾਲ ਖੜਨਾ, ਇਹ ਕਾਫੀ ਕੁਛ ਕਲੀਅਰ ਕਰਦਾ ਹੈ। ਅਗਲੀ ਗੱਲ 'ਤੇ ਆ ਜਾਓ, ਜਿਹੜਾ ਇਹ ਹੁਣ ਚੱਲੇ ਨੇ ਛੱਤੀਸਗੜ੍ਹ ਅਤੇ
ਉੱਥੇ ਆਪਣਾ ਮੱਧ ਪ੍ਰਦੇਸ਼ ਦੇ ਵਿੱਚ, ਮੱਧ ਪ੍ਰਦੇਸ਼ ਸਾਰਿਆਂ ਨੂੰ ਪਤਾ ਕਿ ਇਸ ਵੇਲੇ ਕਾਂਗਰਸ ਉੱਤੇ ਚੜ੍ਹਤ 'ਚ ਹੈ ਜੀ। ਨਤੀਜਾ ਕੀ ਆਉਂਦਾ ਨਹੀਂ ਆਉਂਦਾ ਸਾਨੂੰ ਨਹੀਂ ਪਤਾ, ਅਸੀਂ ਅਖਬਾਰਾਂ ਦੇ ਆਧਾਰ 'ਤੇ ਜੋ ਸੂਚਨਾਵਾਂ ਸਾਡੇ ਕੋਲ ਪਹੁੰਚਦੀਆਂ ਉਹਦੀ ਗੱਲ ਕਰਦੇ ਹਾਂ। ਉੱਥੇ ਚੱਲੇ ਨੇ ਅਤੇ ਗਏ ਤਾਂ ਇਹ ਹਿਮਾਚਲ 'ਚ ਵੀ ਸੀ, ਗਏ ਕਰਨਾਟਕਾ ਵੀ ਸੀ, ਸਾਰੀਆਂ ਜਮਾਨਤਾਂ ਜ਼ਬਤ ਹੋ ਗਈਆਂ ਅਤੇ ਹਿਮਾਚਲ ਦੇ ਵਿੱਚ ਤਾਂ ਇਹ ਕਹਿ ਕੇ ਮੁੜਿਆ ਕਿ ਅੰਗੂਰ ਖੱਟੇ ਨੇ। ਉੱਥੇ ਤਾਂ ਇਹਨਾਂ ਨੂੰ ਇੱਕ ਸੀਟ ਸ਼ਿਮਲੇ ਦੀ ਨਗਰ ਨਿਗਮ 'ਚੋਂ ਨਹੀਂ ਮਿਲੀ ਜੀ। ਸੋ ਉੱਥੇ ਗਏ ਹੈ ਅਤੇ ਕਰਨਾਟਕ ਅਤੇ ਹਿਮਾਚਲ 'ਤੇ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਟੁੱਟੇ ਪੁਰਾਣੇ ਖੌਂਸੜੇ ਜੀ ਬੰਤੇ ਹੋਰੀ ਘਰ ਨੂੰ ਆਏ। ਜਹਾਜ਼ ਪੰਜਾਬ ਦਾ, ਖਰਚਾ ਪੰਜਾਬ ਦਾ, ਇਸ਼ਤਿਹਾਰਬਾਜ਼ੀ ਪੰਜਾਬ ਦੀ, ਸਿਆਸਤ ਕੇਜਰੀਵਾਲ ਦੀ। ਅਤੇ ਇੱਕ ਵਾਰ ਜਿਹੜੇ ਅਸੀਂ ਸ਼੍ਰੋਮਣੀ ਕਮੇਟੀ ਦੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਕਿਵੇਂ ਇਹਨਾਂ ਨੇ ਧਾਰਮਿਕ ਪੈਸੇ ਨੂੰ ਆਪਣੇ ਸਿਆਸੀ ਹਿੱਤਾਂ ਲਈ ਵਰਤਿਆ ਹੈ। ਇੱਕ ਵਾਰ ਬਠਿੰਡੇ ਤੋਂ ਖਬਰ ਲੱਗ ਗਈ ਸੀ ਕਿ ਰੈਲੀ ਬਾਦਲ ਦੀ, ਲੰਗਰ ਗੁਰੂ ਘਰ ਦਾ ਜੀ, ਪਾਪ ਗੁਰਦੁਆਰਿਆਂ ਚ ਗਿਆ, ਗੁਰਦੁਆਰਿਆਂ ਚ ਗਿਆ ਸੀ। ਤੇ ਇਹਨਾਂ ਦੇ ਹੀ ਸਕੇ ਭਤੀਜੇ ਨੇ ਇਲਜ਼ਾਮ ਲਾਤਾ ਸੀ ਕਿ ਮੇਰੇ ਤਾਈ ਜੀ ਦੇ ਭੋਗ ਦੇ ਉੱਤੇ ਜਿਹੜਾ ਪ੍ਰਸ਼ਾਦਾ ਪਾਣੀ ਸੀ ਉਹ ਤਾਂ ਗੁਰਦੁਆਰਿਆਂ ਚੋਂ ਆਇਆ। ਤੇ ਕਾਹਦੇ ਅਰਬਾਂ ਪਤੀ ਹੋ ਤੁਸੀਂ? ਬਿਲਕੁਲ ਜੀ, ਇਹੋ ਜਿਹੇ ਸਵਾਲ ਤੁਹਾਡੇ 'ਤੇ ਉੱਠਣ। ਸੋ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਹ ਸਥਿਤੀ ਕਲੀਅਰ ਕਰਨੀ ਚਾਹੀਦੀ ਹੈ ਕਿ ਉਹਨੂੰ ਦੂਜੇ ਰਾਜਾਂ ਵਿੱਚ ਸਮਾਂ ਬਰਬਾਦ ਕਰਕੇ ਪੰਜਾਬ ਬਰਬਾਦ ਹੋ ਰਿਹਾ, ਅਮਨ ਕਾਨੂੰਨ ਇੱਥੇ ਲਟਕਿਆ ਪਿਆ, ਬਹੁਤ ਸਾਰੇ ਮਸਲੇ ਉੱਠ ਰਹੇ ਨੇ, ਉਹਨਾਂ ਨੂੰ ਛੱਡ ਕੇ ਉਹ ਇਹਨਾਂ ਨੂੰ ਸੇਠ ਸਾਹਿਬ ਨੂੰ ਕਧਾੜੇ 'ਤੇ ਚੱਕ ਕੇ ਭਾਵ ਓਡਰਨ ਖਟੋਲੇ 'ਤੇ ਦੂਜੇ ਰਾਜਾਂ 'ਚ ਲਈ ਤੁਰਿਆ ਫਿਰਦਾ। ਅਤੇ ਫਿਰ ਦੇਸ਼ ਦੇ ਗ੍ਰਹਿ ਮੰਤਰੀ ਤਾਂ ਹੀ ਤਾਂ ਕਹਿ ਕੇ ਗਏ ਸੀ ਜੀ ਕਿ ਇਹ ਮੁੱਖ ਮੰਤਰੀ ਹੈ ਜਾਂ ਕੇਜਰੀਵਾਲ ਦਾ ਪਾਇਲਟ ਹੈ। ਦੂਜਿਆਂ ਨੂੰ ਸਵਾਲ ਕਰਨ ਦਾ ਮੌਕਾ ਉਦੋਂ ਮਿਲਦਾ ਜਦੋਂ ਆਪਣੇ ਕੰਧਾਂ ਕੋਲੇ ਕੱਚੇ ਹੋਣ ਜੀ। ਅਤੇ ਚਲੋ ਸਾਹਿਬ, ਦੂਜੇ ਪਾਸੇ ਹਰਿਆਣਾ ਦੇ ਵਿੱਚ JJP ਨੂੰ ਵੱਡਾ ਝਟਕਾ ਲੱਗਿਆ। ਹਲਕਾ ਇੰਚਾਰਜ ਅਤੇ ਹੋਰ ਕਈ ਆਗੂਆਂ ਦੇ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਗਿਆ ਜੀ। ਇਹ ਗੱਲ ਬਿਲਕੁਲ ਦਰੁਸਤ ਹੈ ਜੀ। ਜੁਲਾਣਾ ਹਲਕਾ ਜੀ, ਉਹਦੇ ਪ੍ਰਧਾਨ ਸਾਹਿਬ ਨੇ ਜੀਂਦ ਦੇ ਵਿੱਚ ਇੱਕ ਧਰਮਸ਼ਾਲਾ 'ਚ ਵੱਡੀ ਮੀਟਿੰਗ ਕੀਤੀ। ਉਹਨਾਂ ਦਾ ਨਾਂ ਹੈ ਵੇਦਪਾਲ ਬਣਾਵਾਲਾ ਜੀ। ਉਹਨਾਂ ਨੇ ਤੇ ਪਾਰਟੀ ਦੇ ਹੋਰ ਸੀਨੀਅਰ ਕਾਰਕੁਨਾਂ ਨੇ ਇਕੱਠੇ ਹੋ ਕੇ ਪਾਰਟੀ ਤੋਂ ਕਿਨਾਰਾਕਸ਼ੀ ਕਰ ਲਈ। ਜੇ ਕਿਤੇ ਦੁਸ਼ਯੰਤ ਚੌਟਾਲਾ ਸਾਹਿਬ, ਦੂਜੇ ਪਾਸ ਜਿਹੜੇ ਅੰਕਲ ਨੇ ਹੁੱਡਾ ਸਾਹਿਬ, ਉਹਨਾਂ ਨਾਲ ਰਾਏ ਮਸ਼ਵਰਾ ਕਰ ਲੈਂਦਾ ਤਾਂ ਇੱਕ ਵੱਖਰੀ ਗੱਲ ਸੀ। ਇਸ ਵੇਲੇ ਹਰਿਆਣੇ ਦੇ ਵਿੱਚ ਵੀ ਲੋਕ ਸਭਾ ਦੀਆਂ ਚੋਣਾਂ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਕਸ ਹੈ ਉਹ ਕੋਈ ਹੋਰ ਕਿਸਮ ਦਾ ਨਜ਼ਰ ਆ ਰਿਹਾ। ਔਰ ਜਿਹਨਾਂ ਦੀ ਤੁਸੀਂ ਗੱਲ ਕੀਤੀ ਹੈ ਕਿ 1 ਅਤੇ 2 ਜੁਲਾਈ ਨੂੰ ਮੱਧ ਪ੍ਰਦੇਸ਼ ਜਾ ਰਹੇ ਨੇ, ਉਹ ਆਹ 2 ਦਿਨ ਪਹਿਲਾਂ ਰਾਜਸਥਾਨ 'ਚ ਵੀ ਜਾ ਕੇ ਆਏ ਨੇ, ਅਤੇ ਰਾਜਸਥਾਨ ਦੇ ਸਾਰੇ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਦੱਸ ਦੇਣ ਕਿਹੜੇ ਕਿਹੜੇ ਨੇ ਜੀ। ਸੋ ਇਹਨਾਂ 'ਤੇ ਇਲਜ਼ਾਮ ਲੱਗਦਾ। ਆਹ UCC ਵਾਲੇ ਮਾਮਲੇ ਦੇ ਵਿੱਚ ਜਿਹੜਾ 1 ਸਾਲ ਸਿਵਲ ਕੋਡ ਹੈ, ਇਸ ਮਾਮਲੇ ਦੇ ਵਿੱਚ ਇਹ ਬਿਲਕੁਲ ਕਲੀਅਰ ਹੋ ਚੁੱਕੇ ਨੇ, ਇਹ ਉਜਾਗਰ ਹੋ ਚੁੱਕੇ ਨੇ ਕਿ ਕੌਣ ਨੇ। ਅਤੇ ਸਾਰਿਆਂ ਨੂੰ ਪਤਾ ਕਿ ਇਹ ਭਾਰਤੀ ਜਨਤਾ ਪਾਰਟੀ ਨੂੰ ਫਾਇਦਾ ਦੇਣ ਵਾਸਤੇ ਦੂਜੇ ਰਾਜਾਂ ਦੇ ਵਿੱਚ ਜਾਂਦੇ ਨੇ, ਇੱਕ ਪਾਸੇ ਕੱਟੜ ਇਮਾਨਦਾਰ ਅਤੇ ਦੂਜਾ ਇਹ ਦੱਸਣ ਕਿ ਇਹਨਾਂ ਨੂੰ ਇਹ ਫੰਡ ਕਿੱਥੋਂ ਆਉਂਦਾ ਜੀ। ਡਾਕਟਰ ਸਾਹਿਬ, ਦੂਜੇ ਪਾਸੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਵੀ ਸੂਬੇ ਦੇ ਕੁਝ ਜੋ ਕੁਝ ਪ੍ਰਾਪਤੀਆਂ ਨੇ ਉਹ ਦੱਸੀਆਂ ਗਈਆਂ ਨੇ ਜੀ। ਅੱਜ ਪੰਜਾਬ ਦੀ ਨੀਲੀ ਰਾਵੀ ਹੈ ਜਿਹੜੀ, ਉਹ ਮੱਝਾਂ ਦੀ ਇੱਕ ਕਿਸਮ ਹੈ ਜੀ। ਪੈਡਾਗਿਰੀ ਸਿਲੈਕਸ਼ਨ ਸਕੀਮ ਕਹਿੰਦੇ ਦੇਸ਼ ਦੇ ਵਿੱਚ ਉਹਨੂੰ 3ਜਾ ਸਥਾਨ ਮਿਲਿਆ। ਖੇਤੀਬਾੜੀ ਮੰਤਰੀ ਸਾਹਿਬ ਨੇ ਦੱਸਿਆ ਕਿ ਦੇਸੀ ਨਸਲ ਨੂੰ ਸੂਬੇ ਵਿੱਚ ਪ੍ਰਫੁੱਲਿਤ ਕਰਨ ਲਈ ਮੱਝਾਂ ਦੀ ਇਹ ਸਕੀਮ ਚਲਾਈ ਜਾ ਰਹੀ ਹੈ। ਪੈਡਾਗਿਰੀ ਪ੍ਰੋਜਨਨੀ ਟੈਸਟਿੰਗ ਸਕੀਮ ਵਿੱਚ 6ਵਾਂ ਸਥਾਨ ਹਾਸਲ ਕੀਤਾ ਹੈ, ਜਿਹੜਾ ਉਹ ਪੱਟੀ ਕੇ ਰਾਹੀਂ ਬਣਦਾ ਹੈਗਾ। ਉਹਨਾਂ ਨੇ ਕਿਹਾ ਕਿ 2024 ਵਿੱਚ ਇਹ ਟੀਚਾ ਪੂਰਾ ਹੋਣਾ ਸੀ ਜੀ, ਪਰ 2024 ਦੀ ਥਾਂ 'ਤੇ ਇਹ ਟੀਚਾ 1 ਸਾਲ ਪਹਿਲਾਂ ਹੀ ਪੂਰਾ ਹੋ ਗਿਆ। ਉਹਨਾਂ ਨੇ ਦੱਸਿਆ ਕਿ ਲੰਪੀ ਸਕਿਨ, ਇੱਕ ਬਿਮਾਰੀ ਪੈ ਗਈ ਸੀਗੀ ਸਕਿਨ ਦੀ, ਬਿਲਕੁਲ ਚਮੜੀ ਦੀ, ਇਹਦੇ
ਗਊਆਂ ਦੇ ਵਿੱਚ ਗੌਟ ਪੈਕਸ ਵੈਕਸੀਨ ਇਹਦੀਆਂ 25 ਲੱਖ ਖੁਰਾਕਾਂ ਹੁਣ ਤੱਕ ਦਿੱਤੀਆਂ ਜਾ ਚੁੱਕੀਆਂ ਨੇ। ਅੱਜ ਕੱਲ੍ਹ ਤੁਹਾਨੂੰ ਪਤਾ ਕਿ ਮੂੰਹ ਖੁਰ ਅਤੇ ਗਲਘੋਟੂ ਦੀ ਬਿਮਾਰੀ ਵੀ ਸ਼ੁਰੂ ਹੋ ਜਾਂਦੀ ਹੈ ਜੀ, ਉਹਦੇ ਟੀਕੇ ਵੀ ਲਾਏ ਜਾ ਰਹੇ ਨੇ। ਵੱਡੀ ਪੱਧਰ ਦੇ ਉੱਤੇ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਜਿਨ੍ਹਾਂ ਕੋਲ ਪਸ਼ੂ ਧਨ ਹੈ ਉਹ ਘੱਟੋ ਘੱਟ ਜਿਹੜੀ ਇਹ ਵੈਕਸੀਨ ਲੱਗ ਰਹੀ ਹੈ ਇਹਨੂੰ ਤੁਰੰਤ ਪੱਧਰ ਦੇ ਉੱਤੇ ਜਾ ਕੇ ਡਿਸਪੈਂਸਰੀਆਂ 'ਚੋਂ ਹਸਪਤਾਲਾਂ 'ਚੋਂ ਲਵਾ ਲੈਣ। ਔਰ ਉਹ ਕਹਿੰਦੇ ਆ ਕਿ ਸੂਬੇ ਨੇ ਬੱਚੀਆਂ ਕੱਟੀਆਂ ਪੈਦਾ ਕਰਨ ਲਈ ਸੈਕਸਡ ਸੀਮਨ ਦੇ 75,000 ਟੀਕੇ ਖਰੀਦੇ ਨੇ ਜੀ, ਜੋ ਕਿਸਾਨਾਂ ਦੀ ਆਮਦਨ ਕਰਨ ਵਾਲੇ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਨੇ ਇਹ, ਅਤੇ ਕਿਸਾਨਾਂ ਨੂੰ ਕਹਿੰਦੇ ਇਹ ਸਸਤੀਆਂ ਦਰਾਂ 'ਤੇ ਦਿੱਤੇ ਜਾ ਰਹੇ ਨੇ। ਇਸ ਵਿਭਾਗ ਦੇ ਪ੍ਰਮੁੱਖ ਸਕੱਤਰ ਵਿਕਾਸ ਪ੍ਰਤਾਪ ਅਤੇ ਹੋਰ ਸਾਰੇ ਅਧਿਕਾਰੀ ਇੱਥੇ ਹਾਜ਼ਰ ਸੀ। ਕਿਸਾਨਾਂ ਨੇ 6 ਮਹੀਨੇ ਤੋਂ 2 ਸਾਲ ਤੱਕ ਦੇ ਜਿਹੜੇ ਨਸਲੀ ਕੱਟਿਆਂ ਦੀ ਖਰੀਦ 6500 ਤੋਂ 65,000 ਤੱਕ ਪ੍ਰਤੀ ਨਗਦੇ ਹਿਸਾਬ ਨਾਲ ਵਸੂਲੀ ਜਾ ਰਹੀ ਹੈ, ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਜੀ। ਡਾਕਟਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ। ਸ਼ੁਕਰੀਆ ਜੀ, ਬਹੁਤ ਅਤੇ ਪਿਆਰੇ ਦਰਸ਼ਕੋ, ਕੱਲ੍ਹ ਫਿਰ ਮਿਲਾਂਗੇ ਨਵੀਆਂ ਅਤੇ ਤਾਜ਼ੀਆਂ ਖਬਰਾਂ ਲੈ ਕੇ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।